ਕੀ ਤੁਸੀਂ ਵੀ ਇਹ ਰਿੰਗਟਿਊਨ ਸੁਣ ਕੇ ਅੱਕ ਚੁੱਕੇ ਹੋ? ਆਓ ਤੁਹਾਨੂੰ ਦੱਸਾਂ ਕਸਟਮ ਰਿੰਗਟਿਊਨ ਕਿਵੇਂ ਲਗਾਈ ਦੀ ਹੈ ਤੇ ਉਹ ਵੀ ਫ੍ਰੀ। ਸਫਾਰੀ ਤੇ ਜਾਓ ਤੇ ਕੋਈ ਵੀ ਰਿੰਗਟਿਊਨ ਡਾਊਨਲੋਡ ਕਰੋ, ਫਿਰ ਗੈਰੇਜ ਬੈਂਡ ਐਪ ਨੂੰ ਖੋਲ ਕੇ ਆਡੀਓ ਰਿਕਾਰਡਰ ਨੂੰ ਸਿਲੈਕਟ ਕਰੋ ਤੇ ਇਹ ਵਾਲੀ ਆਈਕਨ ਤੇ ਕਲਿੱਕ ਕਰੋ ਤੇ ਇਸ ਨੂੰ ਆਫ ਕਰ ਦਿਓ ਤੇ ਇੱਥੋਂ ਆਪਣੀ ਰਿੰਗ ਫਾਈਲ ਐਡਿਟ ਕਰਕੇ ਤੇ ਡਰੈਗ ਕਰਕੇ ਫਿਰ ਇਹਨੂੰ ਕਲਿੱਕ ਕਰਕੇ ਸੇਵ ਕਰ ਲਓ ਤੇ ਫਿਰ ਉਸ ਫਾਈਲ ਤੇ ਹੋਲਡ ਕਰਕੇ ਤੇ ਸੇਵ ਤੇ ਕਲਿੱਕ ਕਰਕੇ ਤੇ ਰਿੰਗਟਿਊਨ ਨੂੰ ਸਿਲੈਕਟ ਕਰਕੇ ਐਕਸਪੋਰਟ ਕਰ ਲਓ ਤੇ ਫਿਰ ਸੈਟਿੰਗ ਤੇ ਜਾ ਕੇ ਆਪਣੀ ਰਿੰਗਟਿਊਨ ਸਿਲੈਕਟ ਕਰ ਲਓ।